देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। सारे मंत्रियों को खड्डा ने, सारे MLA को खड्डा ने, सारे SSP के हिस्से ने आपदे आपदे जिले खड्डा च, SHO के टिप्पर चलते ने, सारी चोर ते कुत्ती रले हुए ने। जिस सूबे की एजुकेशन तुसी टॉप ते है, उस सूबे के लोगों नू कोई रोटी खाने नहीं रोक सकता, वो आपकी रोटी कमा के खा सकते हैं। बाबा साहब अंबेडकर की बदौलत अभी पढ़ लिख गए, IAS बन गए, DC रहे, बड़े बड़े अहुदे माने हैं। हुण साडी कोई होर इच्छा नहीं है, अज भी सानू सरकार तो लाख रुपए तो उपर पेंशन मिल रही है। पंजाब अंदर नवी पार्टी का गठन किया गया है, किरती किसान शेरे पंजाब विकास पार्टी। इस पार्टी की खासियत यह है, इस पार्टी में रिटायर्ड IAS, रिटायर्ड आर्मी अफसर जेड़े कि वो शामिल किए गए ने। गलबात करांगे पार्टी प्रधान कैप्टन चन्नन सिंह नाल। कैप्टन साहब, की कहना चाहते हो जो हालात बने हुए पंजाब दे, तुसी नवी पार्टी का गठन किया, की एजेंडे रहेंगे? देखो, ये पार्टी का जिहड़ा गठन है, ये तकरीबन 1 साल तो होया सी, हुण पार्टी का जिहड़ा विस्तार हो रहा है, जिवें जिवें समझ आ रही है भाईचारे नूं, सारे ज्वाइन कर रहे हैं। इस पार्टी का एजेंडा बड़ा साफ है, जिस तरह साढ़े पंजाब नूं खादा पीता जा रहा, खत्म किया जा रहा, इतों दी परंपरावां खत्म की जा रही, इतों दी ट्रेडिशन खत्म की जा रही, इत्थे दी साडी सभ्याचार खतरे च है, सभ्याचारक भाईचारा खतरे च है, सारे नूं खत्म किया जा रहा, उहनूं मुख रखदे ही कि जिवें असीं इस पार्टी का गठन किया, क्योंकि साढ़े अगे सब तो वड्डे 4-5 मुद्दे है जेड़े माफिया चल रहे ने, अगर उन्होंने असं खत्म कर दें, जिमें तुहाडा एक्साइज माफिया, तुहानू पता किन्नियां फैक्ट्रियां फड़ियां गईयां, तुहाडे अपने माझे 125 बंदे मर गए, किन्नियां फैक्ट्रियां सी, किसे ते कोई एक्शन होया? इस तरह ही राजपुरे फड़ी गई, खन्ने फड़ी गई, लुधियाने फड़ी गई, बादल दे पिंड फड़ी गई, स्कॉच बनाउंदे सी, ते ये कौन लोग ने, इन्हां दे पिछे कौन लोग ने, ये क्यों ये काम हो रहा? उस तो अलावा तुसी देखो, जदों तुसी सरकारी ठेके बना देंदे 60-70 हज़ार करोड़, नहीं तो 40-45 हज़ार करोड़ की तुहानू इनकम है, तुसीं 6 हज़ार करोड़ च सिमट के रह गए, और ऐतकी जिहड़े ठेके ने कहिंदे उन्हां नू वापस दे दिओ जिहड़े चला रहे, कोई ऑक्शन ही नहीं की, भी लुटमार खा लो, आपां हुण इलैक्शन पैसे बनने आ। दूजा वड्डा माफिया जिहड़ा इत्थे चल रहा, वह हैगा रेते बजरी का। अमरिंदर सिंह कहिंदा सी मैं अपना रेता बजरी जिहड़ा उहनू कंट्रोल करांगा, वह तो 5-5 रुपए 10-10 रुपए किलो रेत का रेट वधा दिता, तो बहुत वड्डा माफिया। सरकारी खजाने च कख नहीं आ रहा, सारे मंत्रियों को खड्डा ने, सारे MLA को खड्डा ने, सारे SSP के हिस्से ने आपदे आपदे जिले खड्डा च, SHO के टिप्पर चलते ने, सारी चोर ते कुत्ती रले हुए ने, हजारों करोड़ों का साडा जिहड़ा इन्हें खात्मा करता। तीजा आ गया ट्रांसपोर्ट माफिया, देख लो सामने जाके, वो खड़िया कोने ते बसा, डिंपे दियां खड़िया 4-4 नंबर, 1-1 बस ते ने, बादल साहब दियां देख लो 1000 बसा, 1 रुपया टैक्स नहीं देंदे, सरकार अन्नी है, अफसर अन्ने हैं, उन्होंने कोल बेचारियों को पावर है नहीं, जो उन्होंने फड़नगे उन्होंने ट्रांसफर कर देंगे। क्यों लुट मची हुई है, कौन लुट मचा रहा है? केबल माफिया ले लो, 350 रुपया 400 रुपया हर घर चो लेंगे ने, 1 करोड़ तो उपर कनैक्शन ने, ते 1 दवानी का टैक्स नहीं देंगे, वो कितने पहुँचता टैक्स? पहला बादलों को पहुँचता, हूँ इकट्ठा होकर अमरिंदर सिंह को पहुँच जाता है, मतलब तुसी माफिया राह चला रहे जे, तुसी मिल के एक माफिया, लैंड माफिया बहुत वड्डा, जिंदे विच अफसर पुलिस ते पॉलिटिशियन इनवॉल्वड, लुधियाने दे विच की, अमृतसर दे विच की, जिन्नियां डिस्प्यूटेड कोठियां ने वो लै लैंदे ने, उन्हां दे कब्जे छुड़वा के तंग करके लोगों नूं फिर महंगे पाते बेचते हैं, NRI दियां प्रॉपर्टियां कब्जे करते हैं, बहुत वड्डियां वड्डियां कलोनियां जिहड़ियां कट्टियां जा रही ने बटाले च, जलंधर च, अमृतसर च, वो सारे दे SSP दे पैसे लगे हुए ने, 100-100, 200-200 करोड़ पैसा जिहड़ा वो पॉलिटिशियन दे SSP दे लगे हुए ने। हाँ जी, ये बहुत वड्डा लोग ही कितने जाणगे, लोगों तो मारता भुख्या, लोगों तो देल ताल तेल पानी से छड़ता, आटे से चौलों से छड़ता, वो भी पता नहीं देंदे ने कदी, तो कदी नहीं देंदे। ये सारे काम नूं खत्म करने वास्ते साडी पार्टी जिहड़ी है प्रण लैके होंद चाही है कि असीं सारा माफिया राज खत्म करांगे, गरीबां नूं उहनां दा बनदा हक जिहड़ा वह वापस करावांगे। और 3 वड्डे इशू ने साडे अज पंजाब दे च, एक एग्रीकल्चर है, एग्रीकल्चर तुहानूं पता किसान सड़कां ते बैठे ने, 6 महीनों तो बैठे ने, कोई सुनवाई नहीं हो रही,
ਸਾਡੀ ਐਗਰੀਕਲਚਰ ਦੇ ਸੁਧਾਰ ਲਿਆਉਣਾ, ਕਿਉਂਕਿ ਆਪਾਂ ਸੂਬਾ ਪ੍ਰਧਾਨ ਐਗਰੀਕਲਚਰ ਪ੍ਰਧਾਨ ਸੂਬਾ, ਐਗਰੀਕਲਚਰ ਸੁਧਾਰ ਲਿਆਉਣਾ ਜਿਹੜਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਐਗਰੀਕਲਚਰ ਸੁਧਾਰ ਲਿਆਓਗੇ ਤਾਂ ਉਸ ਤੋਂ ਬਾਅਦ ਜਿਹੜੇ ਮੇਨ ਦੋ ਇਸ਼ੂ ਹੈ ਉਹ ਸਾਡੀ ਐਜੂਕੇਸ਼ਨ ਅਤੇ ਹੈਲਥ। ਜਿਸ ਸੂਬੇ ਦੀ ਐਜੂਕੇਸ਼ਨ ਤੁਸੀਂ ਟੌਪ 'ਤੇ ਹੈ ਉਸ ਸੂਬੇ ਦੇ ਲੋਕਾਂ ਨੂੰ ਕੋਈ ਰੋਟੀ ਖਾਣ ਨੂੰ ਰੋਕ ਸਕਦਾ, ਉਹ ਆਪਦੀ ਰੋਟੀ ਕਮਾ ਕੇ ਖਾ ਸਕਦੇ ਨੇ। ਸਾਡੀ ਐਜੂਕੇਸ਼ਨ ਇਹਨਾਂ ਨੇ ਪੱਠਾ ਪਟਾਤਾ, ਟੀਚਰਾਂ ਦੇ ਵਿਚਾਰਿਆਂ ਦੇ ਡੰਡੇ ਪੈ ਰਹੇ ਨੇ, ਜਿਨ ਲੇਡੀਜ਼ ਟੀਚਰ ਨੂੰ ਗੁੱਤਾਂ ਤੋਂ ਫੜ ਕੇ ਘਸੀਟਿਆ ਜਾ ਰਿਹਾ, ਆਪ ਰਾਜ ਕਰ ਰਹੇ ਨੇ। ਪਰ ਪੰਜਾਬ ਦੀ ਜਨਤਾ ਕੋਲ ਵਿਕਲਪ ਕੋਈ ਨਹੀਂ, 5 ਸਾਲ ਕਾਂਗਰਸ ਰਾਜ ਕਰ ਲੈਂਦੀ, 5 ਸਾਲ ਅਕਾਲੀ ਰਾਜ ਕਰ ਲੈਂਦੇ ਨੇ, ਤਾਂ ਜੋ ਵੀ ਵਾਅਦੇ ਕੀਤੇ ਜਾਂਦੇ ਉਹ ਵਾਅਦੇ 'ਤੇ ਫਿਰ ਵਫਾ ਨਹੀਂ ਹੁੰਦੇ। ਬਾਅਦ 'ਚੋਂ ਜਨਤਾ ਜਿਹੜੀ ਉਹ ਵੇਖਦੀ ਹੈ ਇੱਕ ਦੂਜੇ ਦੇ ਮੂੰਹ ਵੱਲ ਵੀ ਪੋਲੀਟੀਸ਼ਨ ਨੇ ਬੜੇ ਵੱਡੇ ਵਾਅਦੇ ਕੀਤੇ, ਫਿਰ ਵਾਅਦੇ ਪੂਰੇ ਨਹੀਂ ਕੀਤੇ। ਉਹੀ ਵਿਕਲਪ ਲੈ ਕੇ ਤਾਂ ਅਸੀਂ ਆਏ ਹਾਂ ਅੱਜ। ਜਦੋਂ ਅਸੀਂ ਦੇਖਿਆ ਕਿ ਲੋਕਾਂ ਕੋਲ ਹੁਣ ਬਾਦਲ, ਉਹਨੇ ਕਿਹਾ ਅਮਰਿੰਦਰ ਸਿੰਘ ਡਾਊਨ ਹੋ ਗਿਆ, ਹੁਣ ਮੈਂ ਬਹੁਤ ਜ਼ਿਆਦਾ ਸਮਾਂ ਸਮਝੌਤਾ ਕਰ ਲਿਆ, ਹੁਣ ਮੇਰੀ ਵਾਰੀ ਆ ਜਾਏਗੀ। ਉਸ ਦੇਖ ਕੇ ਅਸੀਂ ਦੇਖੋ, ਅਸੀਂ ਸਾਰੇ ਰਿਟਾਇਰਡ ਹਾਂ, ਸਾਰੇ ਅੱਛੇ ਅੱਛੇ ਅਹੁਦਿਆਂ 'ਚ, ਅਸੀਂ ਮਾਰ ਕੇ ਮਾਰੇ ਹੋਏ ਨੇ ਆਪਦੇ ਆਪਦੇ ਫੀਲਡ 'ਚ, ਅਤੇ ਸਾਨੂੰ ਦੁੱਖ ਹੈ ਪੰਜਾਬ ਦਾ, ਸਾਨੂੰ ਦਰਦ ਹੈ ਪੰਜਾਬ ਦਾ, ਸਾਨੂੰ ਪੰਜਾਬ ਦੇ ਲੋਕਾਂ ਦਾ ਦਰਦ ਹੈ, ਤਾਂ ਹੀ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਤੁਰੇ ਹਾਂ। ਔਰ ਅਸੀਂ ਐਸਾ ਚੇਂਜ ਲਿਆਵਾਂਗੇ, ਐਸਾ ਚੇਂਜ ਲਿਆਵਾਂਗੇ ਵਿਦ ਲੋਕਾਂ ਦੀ ਹੈਲਪ ਦੇ ਨਾਲ, ਕਿ ਪੰਜਾਬ ਦੀ ਅਸੀਂ ਦਿਸ਼ਾ ਚੇਂਜ ਕਰ ਲਿਆਂਗੇ। ਸਮਾਜਵਾਦੀ ਪਾਰਟੀ ਦਾ ਮੁਕਾਬਲਾ ਕਿਸ ਤਰ੍ਹਾਂ ਕੀਤਾ ਜਾਵੇਗਾ? 89 ਦੇ ਵਿੱਚ ਨਾਲ ਦਾ ਦਫ਼ਤਰ ਦੇਖ ਲਓ, ਇੱਥੇ ਅਜੇ ਵੀ ਅਕਾਲੀ ਦਲ ਮਾਨ ਲਿਖਿਆ ਹੋਇਆ। 88 'ਚ ਮੈਂ ਇੱਥੇ ਦਫ਼ਤਰ ਖੋਲ੍ਹਿਆ ਸੀ, ਅਜੇ ਵੀ ਥੋੜ੍ਹਾ ਥੋੜ੍ਹਾ ਬੋਰਡ ਪੜਿਆ ਜਾਂਦਾ। ਮੈਂ 89 ਦੇ ਵਿੱਚ ਜਿਹੜੀਆਂ ਸੀਟਾਂ ਵੰਡੀਆਂ ਸੀ, ਮੈਂ ਬਾਬਾ ਜਗਿੰਦਰ ਸਿੰਘ ਅਤੇ ਭੈਣ ਦਲਜੀਤ ਕੌਰ ਨੇ ਬਹਿ ਕੇ ਵੰਡੀਆਂ ਸੀ। ਮੈਂ ਗੁਰਦਾਸਪੁਰ ਲੜਿਆ ਸੀ, 25,000 ਮੇਰਾ ਲੱਗਿਆ ਸੀ, 25,000 ਸਾਰੀ ਸੀਟ ਲੜਨ 'ਤੇ। ਹੁਣ ਤਾਂ ਕਰੋੜਾਂ ਰੁਪਏ ਲੱਗ ਜਾਂਦੇ ਨੇ, ਉਹੀ ਮੈਂ ਗੱਲ ਕੀਤੀ ਵੀ ਸਰਮਾਏਦਾਰ ਪਾਰਟੀਆਂ ਨੇ, ਉਹਨਾਂ ਕੋਲ ਸਰਮਾਇਆ ਕਾਫੀ ਹੈ, ਤੁਸੀਂ ਕਿਸ ਨਾਲ ਉਹਨਾਂ ਨੂੰ ਮੁਕਾਬਲਾ? ਲੋਕ ਤੁਹਾਡੇ ਨਾਲ ਖੜੇ ਹੋਣਗੇ, ਤੁਹਾਨੂੰ ਵੋਟ ਵੀ ਦੇਣਗੇ, ਪੈਸਾ ਵੀ ਦੇਣਗੇ, 1 ਰੁਪਇਆ ਨਹੀਂ ਲੱਗੇਗਾ। ਜਦੋਂ ਉਹਨਾਂ ਨੂੰ ਅੱਗੇ ਕੋਈ ਨਜ਼ਰ ਨਹੀਂ ਆਏਗਾ ਤਾਂ ਫਿਰ ਉਹ ਪੈਸੇ ਲੈਣਗੇ ਅਤੇ ਵੋਟਾਂ ਪਾਉਣਗੇ। ਇਸ ਸਿੰਪਲ ਫਨੋਮਨਾ, ਅਸੀਂ ਇੱਕ ਆਲਟਰਨੇਟ ਦੇ ਰਹੇ ਹਾਂ ਇਮਾਨਦਾਰ, ਕਿਉਂਕਿ ਅਸੀਂ ਉਹਨਾਂ ਨੂੰ ਇਹ ਕਿਹਾ, ਉਹਨੇ ਵਾਲਮੀਕੀ ਜੀ ਨੂੰ ਸੁਣਿਆ ਹੋਏਗਾ, ਕਿ ਤੁਹਾਡੀ ਜਿਹੜੀ 1 ਵੋਟ ਹੈ ਉਹ ਕੋਈ 1,000-2,000 ਦੀ ਨਹੀਂ ਹੈ, ਤੁਹਾਡੀ ਵੋਟ ਦੇ ਵਿੱਚ ਦਮ ਹੈ, ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਨਾ ਵੇਚੋ, ਤੁਹਾਡੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ, ਧੀਆਂ ਦੀ ਇੱਜ਼ਤ ਬਚਾਉਣੀ ਹੈ, ਹਰ ਚੀਜ਼ ਬਚਾਉਣੀ ਹੈ। ਇਸ ਕਰਕੇ ਸਾਨੂੰ ਯਕੀਨ ਹੈ ਕਿ ਪੈਸੇ ਜਿੰਨੇ ਮਰਜ਼ੀ ਬਣ ਲੈਣ, ਵੋਟ ਸਾਨੂੰ ਪਏਗੀ। ਕਿਆ ਪਾਰਟੀ 117 ਵਿਧਾਨ ਸਭਾ ਹਲਕੇ 'ਤੇ ਇਲੈਕਸ਼ਨ ਲੜੇਗੀ? ਬਿਲਕੁਲ 117 'ਤੇ ਲੜੇਗੀ, ਔਰ ਹਰ ਸਮਾਜ ਨੂੰ ਉਹਦਾ ਬਰਾਬਰ ਦਾ ਹੱਕ ਦਿੱਤਾ ਜਾਏਗਾ, ਹਰ ਸਮਾਜ ਨੂੰ। ਹਾਂਜੀ, ਅਤੇ ਅਸੀਂ ਔਰਤਾਂ ਨੂੰ ਵੀ ਰਿਜ਼ਰਵੇਸ਼ਨ ਦੇਵਾਂਗੇ, ਜਿੰਨੀਆਂ ਸਾਨੂੰ ਕੈਪੇਬਲ ਔਰਤਾਂ ਮਿਲਣਗੀਆਂ, ਜਿਹੜੇ ਆਪਦੀ ਸੀਟ ਜਿੱਤ ਸਕਦੀਆਂ ਨੇ, ਪ੍ਰਿਓਰਟੀ 'ਤੇ ਟਿਕਟ ਦੇਵਾਂਗੇ ਉਹਨਾਂ ਨੂੰ। ਤਾਂ ਰਿਟਾਇਰਡ IAS SR ਲੱਦੜ ਵੀ ਇੱਥੇ ਮੌਜੂਦ ਨੇ ਗੱਲਬਾਤ ਕਰਾਂਗੇ। ਲੱਦੜ ਸਾਹਿਬ, ਤੁਸੀਂ ਰਿਟਾਇਰਡ IAS ਨੂੰ ਹੋ ਚੁੱਕੇ ਹੋ, ਕਾਫੀ ਤਜਰਬਾ ਵੀ ਤੁਹਾਨੂੰ, ਪਰ ਕਿਤਨਾ ਕਿਤੇ ਇਲੈਕਸ਼ਨ ਲੜਨ ਦਾ ਤਜਰਬਾ ਜਿਹੜਾ ਉਹ ਨਹੀਂ ਹੈਗਾ, ਉਹਦੇ ਬਾਰੇ ਕੀ? ਦੇਖੋ ਜੀ, ਮੈਂ ਦੈਨਿਕ ਸਵੇਰਾ ਦੇ ਰਾਹੀਂ ਤੁਹਾਡੇ ਸਾਰੇ ਦਰਸ਼ਕਾਂ ਨੂੰ, ਪੰਜਾਬੀ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਬਤੌਰ IAS ਔਫਿਸਰ 4 ਜ਼ਿਲ੍ਹਿਆਂ ਦਾ DC ਰਿਹਾ, ਕਮਿਸ਼ਨਰ ਵੀ ਰਿਹਾ, ਲੰਬਾ ਸਮਾਂ 20 ਸਾਲ ਮੈਂ ਫੀਲਡ ਦੀ ਨੌਕਰੀ ਕੀਤੀ ਹੈ। ਮੈਂ ਇਲੈਕਸ਼ਨ ਕਰਵਾਏ ਹੈ, ਪੰਚ ਸਰਪੰਚ ਤੋਂ ਲੈ ਕੇ ਬਲਾਕ ਸਮਿਤੀ ਆ, ਜ਼ਿਲ੍ਹਾ ਪ੍ਰੀਸ਼ਦ, MLA, MP ਸਾਰੇ ਇਲੈਕਸ਼ਨ ਕਰਵਾਏ ਆ, ਅਤੇ ਸਰਕਾਰਾਂ ਦੇ ਵਿੱਚ ਹੀ ਕੰਮ ਕੀਤਾ ਆ, ਸਾਨੂੰ ਸਾਰਾ ਤਜਰਬਾ ਹੈਗਾ। ਸਾਨੂੰ ਇਹ ਸਿਖਾਇਆ ਗਿਆ, ਇਹ ਤਜਰਬਾ ਨਹੀਂ ਹੈਗਾ, ਮਾਰਤਾੜ ਲੁੱਟਣ ਦਾ ਤਜਰਬਾ ਨਹੀਂ ਹੈਗਾ। ਸੋ ਅਸੀਂ ਜਿਵੇਂ ਕੈਪਟਨ ਸੱਧੂ ਸਾਡੇ ਪ੍ਰਧਾਨ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਆਪਣਾ ਇਲੈਕਸ਼ਨ ਕਿਵੇਂ ਜਿੱਤਣੇ ਆ। ਜਿਵੇਂ ਸਾਡੇ ਕੋਲ ਸੰਦੀਪ ਵਾਲਮੀਕੀ ਜੀ ਆ, ਤਜਰਬੇਕਾਰ ਹੈ, ਆਮ ਆਦਮੀ ਪਾਰਟੀ ਦੇ ਵਿੱਚ ਬਿਨਾਂ ਪੈਸੇ ਦੇ ਚੋਣਾਂ ਕਿਵੇਂ ਜਿੱਤਣੀਆਂ ਹੈਗੀਆਂ ਉਹ ਸਾਨੂੰ ਦੱਸਣਗੇ। ਅਸੀਂ ਲੋਕਾਂ ਕੋਲ ਇੱਕ ਵਿਕਲਪ ਲੈ ਕੇ ਗਏ ਹਾਂ, ਅਸੀਂ ਚੰਗੀ ਜ਼ਿੰਦਗੀ ਜੀ ਲਈ ਆ, ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅਸੀਂ ਪੜ੍ਹ ਲਿਖ ਗਏ, IAS ਬਣ ਗਏ, DC ਰਹਿ ਲਏ, ਵੱਡੇ ਵੱਡੇ ਅਹੁਦੇ ਮਾਣੇ ਆ, ਹੁਣ ਸਾਡੀ ਕੋਈ ਹੋਰ ਇੱਛਾ ਨਹੀਂ ਹੈ। ਅੱਜ ਵੀ ਸਾਨੂੰ ਸਰਕਾਰ ਤੋਂ 1,00,000 ਰੁਪਏ ਤੋਂ ਉੱਪਰ ਪੈਨਸ਼ਨ ਮਿਲ ਰਹੀ ਆ, ਸਾਰੇ ਆਪਣਾ ਭਾਵੇਂ ਆਰਮੀ ਔਫਿਸਰਸ ਹੈ ਭਾਵੇਂ ਦੂਸਰੇ, ਅਸੀਂ ਚੰਗਾ ਆਪਣਾ ਘਰੋਂ, ਸਾਨੂੰ ਕੋਈ ਤਕਲੀਫ ਨਹੀਂ ਹੈ। ਲੇਕਿਨ ਪੰਜਾਬ ਤਾਂ ਸਾਰੇ ਦਾ ਸਾਰਾ ਤਕਲੀਫ 'ਚ ਹੈ, ਨੌਜਵਾਨ ਤਕਲੀਫ 'ਚ ਹੈ, ਦਲਿਤ ਤਕਲੀਫ 'ਚ ਹੈ, ਕਿਸਾਨ ਤਕਲੀਫ 'ਚ ਹੈ, ਕਿਹੜਾ ਵਰਗ ਹੈ ਜਿਹੜਾ ਤਕਲੀਫ 'ਚ ਨਹੀਂ ਹੈਗਾ? ਔਰ ਇਹਦੀ ਤਕਲੀਫ ਦੀ ਵਜ੍ਹਾ ਕੀ ਹੈ? ਤਕਲੀਫ ਦੀ ਵਜ੍ਹਾ ਹੈ ਕਿ ਜਿਹੜੀਆਂ ਸਕਸੈਸਿਵ ਗੌਰਮੈਂਟ ਹੈ, ਜਿਵੇਂ ਤੁਸੀਂ ਕਿਹਾ ਕਿ ਅਕਾਲੀ, ਭਾਜਪਾ ਅਤੇ ਬਾਅਦ ਵਿੱਚ ਕਾਂਗਰਸ ਅਲਟਰਨੇਟਿਵਲੀ ਆ ਰਹੀਆਂ ਪਿਛਲੇ 25 ਸਾਲ ਤੋਂ, ਲੇਕਿਨ ਪੰਜਾਬ ਦੇ ਲੋਕ ਤਾਂ ਉਸੇ ਤਰ੍ਹਾਂ ਦੁਖੀ ਹੈ। ਸੋ ਹੁਣ ਦੁੱਖ ਦਾ ਅੰਤ ਆ ਗਿਆ, ਇੱਥੋਂ ਤੱਕ ਕਿ ਜਿਹੜਾ ਇੱਕ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਦੂਜੀ ਸਰਕਾਰ ਆਉਂਦੀ ਹੈ ਕੋਈ ਐਕਸ਼ਨ ਨਹੀਂ ਲੈਂਦੀ, ਨਾ ਪਹਿਲੀ ਲੈਂਦੀ ਹੈ ਨਾ ਦੂਜੀ ਲੈਂਦੀ ਹੈ,
ਕੁੱਤੀ ਤੇ ਚੋਰ ਦੋਨੇ ਮਿਲੇ ਹੋਏ ਆ, ਘਰ ਲੁੱਟਿਆ ਜਾ ਰਿਹਾ। ਅਸੀਂ ਪੰਜਾਬੀਆਂ ਦੀ ਅਣਖ ਨੂੰ ਵੰਗਾ ਰਿਹਾ ਆ ਕਿ ਜੇ ਤੁਹਾਨੂੰ ਉਹ ਲੋਕ ਚੰਗੇ ਲੱਗਦੇ ਆ ਫਿਰ ਸਾਡੀ ਕੋਈ ਲੋੜ ਨਹੀਂ ਹੈ। ਜੇ ਤੁਸੀਂ ਉਹਨਾਂ ਤੋਂ ਛੁਟਕਾਰਾ ਪਾਉਣਾ ਆ ਤਾਂ ਅਸੀਂ ਇੱਕ ਵਿਕਲਪ ਲੈ ਕੇ ਆਏ ਹਾਂ। ਪੈਸੇ ਨਹੀਂ ਅਸੀਂ ਤੁਹਾਨੂੰ ਦੇ ਸਕਦੇ, ਪੈਸੇ ਤੁਸੀਂ ਸਾਨੂੰ ਦਿਓਗੇ। 5 ਰੁਪਏ ਦਿਓ, 10 ਰੁਪਏ ਦਿਓ, ਅਸੀਂ ਤੁਹਾਡੇ ਵਾਸਤੇ ਜਦੋ ਜਹਿਦ ਕਰਾਂਗੇ। ਲੇਕਿਨ ਪੈਸੇ ਹਰ ਇੱਕ ਤੋਂ ਲਓ, ਲੇਕਿਨ ਵੋਟ ਕਿਰਤੀ ਕਿਸਾਨ ਸ਼ੇਰੇ ਪੰਜਾਬ ਪਾਰਟੀ ਨੂੰ ਪਾਓ ਤਾਂ ਕਿ ਪੰਜਾਬ ਦੀ ਜਿਹੜੀ ਫਿਜ਼ਾ ਆ ਇਹ ਇੱਕ ਵਾਰੀ ਫਿਰ ਖੁਸ਼ਹਾਲ ਹੋਵੇ। ਲੋਕਾਂ ਦਾ ਕਲਚਰ ਜਿਹੜਾ ਪੰਜਾਬ ਦਾ ਆ, ਜਿਹੜਾ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ, ਉਹ ਫਿਰ ਪਰਤ ਆਵੇ ਔਰ ਉਹਨਾਂ ਦੀ ਜਿਹੜੀ ਸ਼ਾਨ ਹੈ ਉਹ ਦੁਬਾਰਾ ਬਹਾਲ ਹੋਵੇ। ਅੱਜ ਸਾਡਾ ਨੌਜਵਾਨ, ਹੁਣ ਤਾਂ ਕੋਵਿਡ ਆ ਗਿਆ, ਫਲਾਈਟਾਂ ਬੰਦ ਹੈ, ਲੇਕਿਨ 1.5 ਲੱਖ ਐਵਰੇਜ ਨੌਜਵਾਨ ਬਾਹਰਲੇ ਮੁਲਕਾਂ ਨੂੰ ਭੱਜ ਰਿਹਾ, ਉਸ ਮੁਲਕ ਤੋਂ ਭੱਜ ਰਿਹਾ ਜਿਹਦੇ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਆਪਣਾ ਸ਼ਹੀਦ ਆਜ਼ਮ ਭਗਤ ਸਿੰਘ, ਇਹਨਾਂ ਨੇ ਜਾਨਾਂ ਦਿੱਤੀਆਂ ਸੀਗੀਆਂ ਇਸ ਦੇਸ਼ ਦੀ ਆਜ਼ਾਦੀ ਲਈ। ਅਸੀਂ ਸਾਡਾ ਨੌਜਵਾਨ ਉਹਨਾਂ ਮੁਲਕਾਂ 'ਚ ਭੱਜ ਰਿਹਾ ਗੁਲਾਮੀ ਕਰਨ ਲਈ, ਉਹਨਾਂ ਕੋਲ ਨੌਕਰੀਆਂ ਕਰਨ ਲਈ, ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਹੜੇ ਆਪਣੇ ਘਰ ਭਰ ਰਹੇ ਆ। ਅਸੀਂ ਇਹਨਾਂ ਲੋਕਾਂ ਨੂੰ ਇਹਨਾਂ ਤੋਂ ਛੁਟਕਾਰਾ ਦਵਾਵਾਂਗੇ। ਬੱਚਿਆਂ ਨੂੰ ਵਜ਼ੀਫੇ ਨਹੀਂ ਮਿਲ ਰਹੇ, ਬੱਚਿਆਂ ਨੂੰ ਡਿਗਰੀਆਂ ਨਹੀਂ ਮਿਲ ਰਹੀਆਂ, ਬੱਚਿਆਂ ਨੂੰ ਪੜ੍ਹਾਈ ਨਹੀਂ ਮਿਲ ਰਹੀ, ਬਿਮਾਰਾਂ ਨੂੰ ਇਲਾਜ ਨਹੀਂ ਮਿਲ ਰਿਹਾ। ਇਹ ਸਾਰੀਆਂ ਗੱਲਾਂ ਦਾ ਕੌਣ ਨਿਪਟਾ, ਕੌਣ ਇਹਨਾਂ ਦਾ ਸਾਰਿਆਂ ਦਾ ਉਧਾਰ ਕਰੇਗਾ ਪਬਲਿਕ ਦਾ? ਪੰਜਾਬ ਕੋਲ ਪੈਸੇ ਦੀ ਕਮੀ ਨਹੀਂ ਹੈ, ਰਿਸੋਰਸਿਸ ਦੀ ਕਮੀ ਨਹੀਂ ਹੈ, ਲੇਕਿਨ ਬਦਨੀਅਤ ਤੇ ਮਾੜੇ ਲੁਟੇਰੇ ਸ਼ਾਸਕ ਪੰਜਾਬ ਦੇ ਲੋਕਾਂ ਨਾਲ ਇਨਸਾਫ ਨਹੀਂ ਕਰ ਰਹੇ। 34% ਵੋਟਾਂ ਹੈਗੀਆਂ ਨੇ ਅਨੁਸੂਚਿਤ ਜਾਤੀ ਵਰਗ ਦੀਆਂ, ਉਹਨਾਂ ਨੂੰ ਭਰਮਾਉਣ ਵਾਸਤੇ ਹੁਣ ਪਾਰਟੀਆਂ ਫਿਰ ਨਵਾਂ ਦਾਅ ਖੇਡ ਰਹੀਆਂ ਨੇ। ਕੋਈ ਪਾਰਟੀ ਕਹਿ ਰਹੀ ਹੈ ਡਿਪਟੀ CM ਅਨੁਸੂਚਿਤ ਜਾਤੀ ਤੋਂ ਹੋਵੇਗਾ, ਕੋਈ ਪਾਰਟੀ ਕਹਿ ਰਹੀ ਹੈ CM ਅਨੁਸੂਚਿਤ ਜਾਤੀ ਹੋਵੇਗਾ, ਕਿਆ ਫਿਰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਦੇਖੋ, ਇਹ ਸਾਰਾ ਕੁਛ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜਾ ਦਲਿਤ ਸਮਾਜ ਹੈ ਇਹਨਾਂ ਦੇ ਵਿੱਚੋਂ ਕੋਈ ਲੀਡਰ ਨਹੀਂ ਉੱਭਰ ਪਾਇਆ। ਇਹਨਾਂ ਦੇ ਵਿੱਚੋਂ ਇਹਨਾਂ ਨੂੰ ਦੱਸਿਆ ਨਹੀਂ ਗਿਆ ਸਾਨੂੰ ਅੱਜ UP ਤੋਂ ਬੈਠ ਕੇ ਵੇਚਿਆ ਜਾ ਰਿਹਾ ਦਲਿਤ ਸਮਾਜ ਨੂੰ। ਲੇਕਿਨ ਦਲਿਤ ਕੋਈ ਮੱਝ ਗਾਂ ਨਹੀਂ ਹੈ ਜਿਹਦਾ ਰੱਸਾ ਭੈਣ ਮਾਇਆਵਤੀ ਜਿਹਦੇ ਮਰਜ਼ੀ ਹੱਥ ਫੜਾ ਦੇ। ਅਸੀਂ ਦਲਿਤਾਂ ਦੀ ਨੁਮਾਇੰਦਗੀ ਕਰਾਂਗੇ। ਕਿਰਤੀ ਕਿਸਾਨ ਸ਼ੇਰੇ ਪੰਜਾਬ ਪਾਰਟੀ ਜਿਹੜੀ ਹੈ ਇਹ ਬਰਾਬਰ ਦਾ ਹਿੱਸਾ ਲਏਗੀ ਆਪਣਾ। ਦਲਿਤ ਆਪਣਾ ਹਿੱਸਾ ਲੈਣਗੇ, OBC ਆਪਣਾ ਹਿੱਸਾ ਲੈਣਗੇ। OBC ਸਮਾਜ 'ਚੋਂ ਇਸ ਸਰਕਾਰ ਦੇ ਵਿੱਚ ਇੱਕ ਵੀ ਵਜ਼ੀਰ ਨਹੀਂ ਹੈ, ਇੱਕ ਵੀ 40% ਵਸਾਉਂਦਾ, ਔਰ ਸ਼ਡਿਊਲਡ ਕਾਸਟਾਂ ਦੇ ਵਿੱਚ ਵਾਲਮੀਕੀ ਸਮਾਜ ਦਾ ਇੱਕ ਵੀ ਵਜ਼ੀਰ ਨਹੀਂ ਹੈ, ਜਦੋਂ ਕਿ 50% ਵਸੋਂ ਜਿਹੜੀ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਦੀ ਆ। ਸੋ ਇਹ ਜਿਹੜੀ ਸਰਕਾਰਾਂ ਆ, ਨਾ ਭਾਜਪਾ ਨੇ ਅਕਾਲੀਆਂ ਨੇ ਕਦੇ ਕੁਛ ਦਿੱਤਾ ਇਹਨਾਂ ਲੋਕਾਂ ਨੂੰ, ਅਤੇ ਨਾ ਹੁਣ ਮੌਜੂਦਾ ਸਰਕਾਰ ਦੇ ਰਹੀ ਹੈ। ਸੋ ਇਸ ਕਰਕੇ ਸਾਰੇ ਅਸੀਂ ਪਹਿਲੀ ਪਾਰਟੀ ਸੰਗਠਨ ਵਿੱਚ ਹੀ ਬਰਾਬਰ ਦੀ ਸਾਂਝੇਦਾਰੀ ਲੈ ਕੇ, ਜੇ ਆਪਣੇ ਚੰਨਣ ਸਿੰਘ ਸਿੱਧੂ ਜੱਟ ਸਿੱਖ ਬਰਾਦਰੀ ਨਾਲ ਹੈ, ਜੇ ਵਿਰਕ ਸਾਹਿਬ ਜੱਟ ਸਿੱਖ ਬਰਾਦਰੀ ਨਾਲ ਹੈ, ਮੈਂ ਰਵਿਦਾਸੀਆ ਸਮਾਜ ਨੂੰ ਬਿਲੋਂਗ ਕਰਦਾ, ਇਸੀ ਸਮਾਜ ਨੂੰ, ਵਾਲਮੀਕੀ ਜੀ ਵਾਲਮੀਕੀ ਭਾਈਚਾਰੇ ਨੂੰ ਬਿਲੋਂਗ ਕਰਦੇ, ਅਸੀਂ ਬਰਾਬਰ ਦਾ ਹਿੱਸਾ ਲਵਾਂਗੇ। ਅਸੀਂ ਡਿਸਾਈਡ ਕਰਾਂਗੇ ਕਿ ਟਿਕਟਾਂ ਕਿਹਨੂੰ ਦੇਣੀਆਂ, ਅਸੀਂ ਡਿਸਾਈਡ ਕਰਾਂਗੇ ਕਿ ਜੇ ਕੁਦਰਤ ਨੇ ਬਲ ਬਖਸ਼ਿਆ ਤਾਂ ਮੰਤਰੀ ਕੌਣ ਬਣੇਗਾ, ਮੁੱਖ ਮੰਤਰੀ ਕੌਣ ਬਣੇਗਾ। ਅਸੀਂ ਬਰਾਬਰ ਦੀ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਉੱਪਰ ਚੱਲਣ ਵਾਲੇ ਲੋਕ ਇਕੱਠੇ ਹੋਏ ਹਾਂ। ਸੰਵਿਧਾਨ ਜੋ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਉਹਨੂੰ ਮੰਨਣ ਵਾਲੇ ਲੋਕ ਇਕੱਠੇ ਹੋਏ ਆ, ਔਰ ਜੇ ਲੋਕਾਂ ਨੇ ਪੰਜਾਬ ਦੇ ਲੋਕ ਬੁੱਧੀਮਾਨ ਹੈ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਬਦਲ ਪਸੰਦ ਕੀਤਾ ਆ, ਅਗਰ ਸਾਨੂੰ ਪਸੰਦ ਕਰਦੇ ਆ ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਪੰਜਾਬ ਨੂੰ ਇੱਕ ਵਾਰੀ ਪਾਰਟੀ ਆਪਣੇ ਬਲਬੂਤੇ 'ਤੇ ਸਾਰੀਆਂ ਇਲੈਕਸ਼ਨ ਦੇ 197 ਸੀਟਾਂ ਲੜੂਗੀ ਜਾਂ ਕਿਸੇ ਨਾਲ ਅਲਾਇੰਸ ਵੀ ਕੀਤਾ ਜਾ ਸਕਦਾ? ਅਸੀਂ ਆਪਣੇ ਬਲਬੂਤੇ 'ਤੇ 117 ਦੀਆਂ 117 ਸੀਟਾਂ ਲੜਾਂਗੇ। ਜੇ ਸਾਨੂੰ ਕੋਈ ਹੋਰ ਪਾਰਟੀ ਅਪਰੋਚ ਕਰੇਗੀ ਜਿਹੜੀ ਸਾਫ਼ ਸੁਥਰੇ ਅਕਸ ਵਾਲੀ, ਤਾਂ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰ ਸਕਦੇ ਹਾਂ, ਨਹੀਂ ਤਾਂ ਅਸੀਂ ਆਪਣੇ ਆਪ ਆਪਣੇ ਬਲਬੂਤੇ 'ਤੇ ਆਪਣੇ ਦਮ 'ਤੇ ਮੈਦਾਨ 'ਚ ਉਤਰੇ ਹਾਂ ਔਰ ਜਿੱਤ ਪ੍ਰਾਪਤ ਕਰਾਂਗੇ, ਸਾਡਾ ਵਾਅਦਾ ਤੁਹਾਡੇ ਨਾਲ। ਤਾਂ ਬਿਲਕੁਲ ਜੀ, ਸਾਬਕਾ ਮੰਤਰੀ ਦਿੱਲੀ ਸਰਕਾਰ ਵੀ ਪਹੁੰਚੇ ਹੋਏ ਨੇ, ਸੰਦੀਪ ਵਾਲਮੀਕੀ। ਸੰਦੀਪ ਜੀ, ਕੀ ਰੋਲ ਰਹਿਣ ਵਾਲਾ 2022 ਦੇ ਇਲੈਕਸ਼ਨ ਵਿੱਚ ਤੁਹਾਡਾ? ਦੇਖੀਏ, ਮੈਂ ਤਾਂ ਇਨਕਾ ਪੰਜਾਬੀਓ ਕਾ ਸਹਿਯੋਗ ਕਰਨ ਕੇ ਲਈ ਆਇਆ ਹੂੰ, ਪੰਜਾਬ ਕੋ ਬਚਾਣੇ ਕੇ ਲਈ ਆਇਆ ਹੂੰ, ਔਰ ਮੇਰਾ ਕੰਸਰਨ ਪੰਜਾਬ ਮੇਂ ਇਸ ਲਈ ਹੈ ਕਿ ਯਹਾਂ ਪਰ 31% ਜੋ ਹੈ ਨਾ ਦਲਿਤ ਬਹੁਜਨ ਆਦਮੀ ਵੋ ਲੋਗੋ ਕੀ ਹੈ, ਔਰ ਜੋ ਯਹਾਂ ਪਰ ਔਰ ਆਬਾਦੀ ਹੈ ਉਨਕੋ ਬਚਾਣੇ ਕੇ ਲਈ ਪੰਜਾਬ ਕੋ ਹਮੇਸ਼ਾ ਠਗਾ ਗਿਆ। ਇੱਕ ਪਹਿਲੇ ਬਾਦਲੋਂ ਨੇ ਠਗਾ, ਫਿਰ ਕੈਪਟਨ ਨੇ ਠਗਾ, ਕੇਜਰੀਵਾਲ ਵੀ ਆਇਆ, ਬਹੁਤ ਸਾਰੇ ਲੋਕ ਆਏ, ਇਨ ਬੇਰੁਪੀਓ ਸੇ ਬਚਾਣੇ ਕੇ ਲਈ ਹਮ ਲੋਕ ਪੰਜਾਬ ਮੇਂ ਆਏ, ਹੈ ਨਾ। ਚੌਧਰੀ ਚਰਨ ਸਿੰਘ ਜੀ ਇੱਕ ਬਾਤ ਕਹਤੇ ਥੇ ਕਿ ਜੈਸੇ ਲੋਕ ਹੋਤੇ ਹੈ ਵੈਸਾ ਨੇਤਾ ਹੋਤਾ ਹੈ, ਤੋ ਅਗਰ ਲੋਕ ਇਮਾਨਦਾਰੀ ਸੇ ਚਾਹਤੇ ਕਿ ਇਮਾਨਦਾਰ ਨੇਤਾ ਹੋ ਤੋ ਇਮਾਨਦਾਰ ਆਦਮੀ ਕੋ ਵੋਟ ਕਰਨਾ ਪੜੇਗਾ। ਆਪਨੇ ਬਤਾਇਆ ਕਿ ਫਲਾਣਾ, ਅਬ ਕੀ ਬਾਰ ਜੋ ਪੰਜਾਬ ਮੇਂ ਇਲੈਕਸ਼ਨ ਹੋਗਾ ਨਾ, ਵੋ ਪਾਰਟੀਓ ਕੇ ਬੀਚ ਮੇਂ ਨਹੀਂ ਹੈ, ਵੋ ਸਾਰੀ ਪਾਰਟੀਆਂ ਇੱਕ ਤਰਫ ਹੈ ਔਰ ਪੰਜਾਬ ਕੇ ਲੋਕ ਇੱਕ ਤਰਫ ਹੈ।
इन सारी पार्टियों से पंजाब चुनाव लड़ेगा और पंजाब का जो प्रतिनिधित्व करेगा वो कीर्ति किसान शेरे पंजाब पार्टी करेगी। तो हम लोग लोगों की तरफ से हैं, जनता की तरफ से हैं, हमारे पास कुछ नहीं। जैसे आज भूखे नंगे लोग हैं ना, हम भी भूखे नंगे लोग हैं, लेकिन हौसला है लड़ने का। बाबा साहब अम्बेडकर एक अधिकार दे के गए हैं वोट का, कैप्टन अमरिंदर सिंह की वोट का भी वही अधिकार है, जो रोड पे झाड़ू मारता है ना उसकी वोट का भी वही अधिकार है। तो बाबा साहब अम्बेडकर ने जो रानी के पेट का ऑपरेशन किया है कि पेट जो राजा है वो रानी के पेट से पैदा नहीं होगा, वोटिंग मशीन से पैदा होगा। तो इस बार बताएंगे इस रानी के बेटे को कि जो सड़क वाले लोग हैं कि ये लोग कहाँ से आए हैं। तो आज अगर पंजाब में सरकार बनेगी तो लद्दड़ साहब जैसे लोग, कैप्टन साहब जैसे लोग, विरक साहब जैसे लोग, जो किसानों के बेटे हैं, मजदूरों के बेटे हैं, बहुजनों के बेटे हैं, जो बाबा साहब अम्बेडकर के कॉन्स्टिट्यूशन में, गुरु ग्रंथ साहब में भरोसा रखते हैं, अगर वो सरकार में आए, मैं आपके कैमरे से कहना चाहता हूँ, बादल भी जेल में जाएंगे, केजरीवाल भी जेल में जाएगा और कैप्टन भी जेल में जाएगा, ये गारंटी। क्योंकि इस देश के कॉन्स्टिट्यूशन से तो किसी स्टेट की सरकार नहीं चल रही, और इस देश में तो इतने बड़े बेरुपये बैठे हैं, सारा देश ही बेच दिया। तो अगर कभी कॉन्स्टिट्यूशन को मानने वाली सरकार इस देश में आई तो ये सारे जेल में जाने हैं। म्यूचुअल अंडरस्टैंडिंग है, जिनसे लड़ाई उनसे लड़ाई हो ही नहीं रही। लड़ाई तो दुर्योधन अर्जुन की और एकलव्य की थी, लड़वा दिया दुर्योधन और अर्जुन, चाचे ताए के लड़के आपस में लड़ रहे हैं, असली जो इनके दुश्मन है अब आए हैं मैदान में, अब लड़ाई असली लोगों से होगी, हकीकत हकीकी और हकदार की लड़ाई होगी। हम अपना हक मांगने आए हैं इस देश में और अपने लोगों को जगाने के लिए आए हैं, अब खैर नहीं है इन पार्टियों की। इनको समझ में आ जाएगा कि घुसपैठिए क्या होते हैं और मालिक क्या होते हैं। बड़ी बड़ी गिनती है लोगों की जेड़े की अपनी वोट की वैल्यू नहीं समझते हजे तक, देखिए समाज में जो बैठे हुए दलाल हैं, जो समाज में मंत्री संतरी विधायक हैं, वो समाज की दलाली करते हैं। और पंजाब में जो बच्चों के वजीफे हैं, दलित बच्चों के वजीफे, दलित मंत्री खा जाता है। जब तक ये कातिया के कुत्ते बैठे हैं यहाँ पर, जब तक इस समाज का भला नहीं हो सकता, तो उन कातिया के कुत्तों का चेहरा दिखाना है लोगों को कि असली ये लोग नकली लोग हैं, असली लोग तो आपके घरों में बैठे हैं। तो अब हमने जमीन से उठाने हैं लोग और विधायक और सांसद बनाने हैं ताकि बदलाव आ सके, और पंजाब बदलाव की तरफ जा रहा है। कीर्ति किसान शेरे पंजाब चंडीगढ़ में जरूर जाएगा और इन बादलों को, अकालियों को, कैप्टन को, सबको जेल में भेजने का काम करेंगे। मेरा सवाल वहीं पर है, जो लोग अपनी वोट की वैल्यू नहीं समझ पा रहे अभी तक, उनको कैसे समझाया जाएगा? देखिए इस देश में बहुत बड़े स्केल पे एक बौद्धिक भ्रष्टाचार हुआ, बौद्धिक भ्रष्टाचार हुआ इस देश में बहुत बड़े स्केल पर, और वो लोग लगे हुए घंटी बजाने में। तो बौद्धिक भ्रष्टाचार का जो खात्मा है वो वैचारिक बौद्धिक ज्ञान से होगा, जो हम लोग लोगों में बांट रहे हैं, गुरु ग्रंथ साहब का ज्ञान, गुरु नानक का ज्ञान, बाबा साहब अम्बेडकर का ज्ञान। और जब इन लोगों को ज्ञान हो जाएगा तो इस देश के राजा बनेंगे, हुक्मरान बनेंगे। और जो लोग आज इनको ठग रहे हैं, या तो ये देश छोड़ के भाग जाएंगे या फिर लंबी लंबी कतारों में लाइन में खड़े हुए मिलेंगे। ते ए सन कीर्ति किसान शेरे पंजाब विकास पार्टी के नुमाइंदे जेडे कि अज अमृतसर पहुंचे हुए ने सचखंड श्री हरिमंदर साहब विखे नतमस्तक होने वास्ते, क्योंकि नवी पार्टी का गठन किया गया और गुरु महाराज के चरणों में अरदास बेनती की जानी है भाई इदा की पार्टी आने वाले 2022 के इलेक्शन में जी कामयाबी मिले, क्योंकि लगातार जी पार्टियां सत्ता में आदि ने जनता नाल लोग लुभावने वादे किए जाते हैं, पर वो वादे कदे भी वफा नहीं होंगे। तो इन्हों वालों लोगों को, पंजाब के लोगों को यही अपील की जा रही है भी 2022 के इलेक्शन में उन्होंने मौका दिता जाए, जोड़े भी वादे किए जाएंगे वो वादे जरूर पूरे भी किए जाएंगे। कैमरा पर्सन मुकेश बावना, सिकंदर पसरी, झा दैनिक सवेरा टीवी अमृतसर। ऑल वर्ल्ड ओपन चैलेंज 17 टाइम गोल्ड मेडलिस्ट मियां रफीक मोहम्मद, पंडित मौलवी बेगम तांत्रिक, इन्हां चोरा ठगा तो सावधान। स्पेशलिस्ट वशीकरण, सट्टा नंबर, लव मैरिज, पति पत्नी च अनबन, विदेश च पक्का होना, कारोबार दा ना चलना, सिर्फ 31 घंटियां विच समाधान। फ्री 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 मियां रफीक मोहम्मद, मोबाइल 84374 9947 84374 9948। देश दुनिया की हर वड्डी खबर के लिए हुणे डाउनलोड करो नंबर 1 न्यूज़ ऐप दैनिक सवेरा टाइम्स।